ਤੇ ਕਰਨੇ ਜ਼ਰੂਰੀ, ਖਾਸ ਕਰਕੇ ਇੱਕ ਨੰਬਰ, ਇੱਕ ਤਾਂ ਮੇਰੇ ਕਲਾਕਾਰ ਭਰਾਵਾਂ ਨੂੰ, ਜਿੰਨੇ ਵੀ ਮੇਰੇ ਕਲਾਕਾਰ ਭਰਾ ਪਹੁੰਚ ਰਹੇ ਨੇ ਇਕੱਠੇ ਨਾ ਪਹੁੰਚੋ, ਵਾਰੀ ਸੁਧੇ ਪਹੁੰਚੋ, ਕਿਉਂਕਿ ਲੋਕਾਂ ਦਾ ਵਿੱਚ ਜੋਸ਼ ਭਰਿਆ ਰਹੇ ਅਤੇ ਨੌਜਵਾਨਾਂ ਦੇ ਵਿੱਚ ਜਜ਼ਬਾ ਬਣਿਆ ਰਹੇ। ਦੂਜੀ ਬੇਨਤੀ ਮੇਰੇ ਪੰਜਾਬ ਦੇ ਨੌਜਵਾਨਾਂ ਨੂੰ, ਬੇਨਤੀ ਹੈ ਮੇਰੇ ਭਰਾਵਾਂ ਨੂੰ, ਦੇਖੋ ਜਿਹੜਾ ਇਹ ਆਪਣਾ ਮੋਰਚਾ, ਜਿਹੜੀ ਆਪਣੀ ਲੜਾਈ ਚੱਲ ਰਹੀ ਹੈ, ਇਹ ਕੋਈ ਲੜਾਈ ਦੇ ਵਿੱਚ ਆਪਾਂ ਕੋਈ ਪ੍ਰਧਾਨਗੀ ਨਹੀਂ ਲੈਣੀ, ਕੋਈ ਚੌਧਰਦਾਰੀ ਨਹੀਂ, ਕੋਈ ਅਹੁਦੇਦਾਰੀ ਨਹੀਂ ਲੈਣੀ, ਇਹ ਆਪਣੇ ਪੰਜਾਬ ਦੀ ਲੜਾਈ, ਆਪਣੇ ਅਣਖਾਂ ਦੀ ਲੜਾਈ, ਆਪਣੀ ਇੱਜ਼ਤ ਦੀ ਲੜਾਈ ਆ, ਹੈ ਨਾ। ਕਿਸੇ ਨੇ ਨੌਜਵਾਨ ਨੇ ਇਸ 'ਤੇ ਕੰਟਰੋਵਰਸੀ ਨਹੀਂ ਕਰਨੀ, ਖਾਸ ਕਰਕੇ ਆਪਾਂ ਸੋਸ਼ਲ ਨੈਟਵਰਕ 'ਤੇ ਆਪਣਾ ਏਕਾ ਦਿਖਾਈਏ, ਇਹ ਨਾ ਹੋਵੇ ਵੀ ਆਪਾਂ ਗਲਤ ਕਮੈਂਟ ਕਰੀ ਜਾਈਏ। ਜੋ ਤੁਹਾਡੇ ਲੜਾਈਆਂ ਝਗੜਨੇ, ਲੜਾਈ ਤੋਂ ਬਾਅਦ 'ਚ ਨਿਬੜਾਂਗੇ, ਹੁਣ ਆਪਾਂ ਸਾਰੇ ਇੱਕ ਹਾਂ ਮੇਰਾ ਵੀਰ ਬਣ ਕੇ। ਕਿਸੇ ਨੇ ਮਾੜੀ ਮੋਟੀ ਗੱਲ ਨੂੰ ਲੈ ਕੇ ਕੋਈ ਵਿਵਾਦ ਨਹੀਂ ਖੜਾ ਕਰਨਾ, ਕਿਸੇ ਨੂੰ ਮਾੜਾ ਨਹੀਂ ਬੋਲਣਾ, ਮੇਰਾ ਕਿਸੇ ਵੀ ਬੰਦੇ ਨੂੰ, ਕਿਸੇ ਵੀ ਭਰਾ ਨੂੰ ਮਾੜਾ ਕਹਿਣ ਨੂੰ ਦਿਲ ਨਹੀਂ ਕਰਦਾ। ਸਾਰੇ ਇੱਕ ਨੇ, ਜੋ ਵੀ ਇਸ ਲੜਾਈ 'ਚ ਯੋਗਦਾਨ ਪਾ ਰਿਹਾ ਉਹਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਚੀਜ਼ ਦਾ ਸਾਰੇ ਨੌਜਵਾਨ ਪੰਜਾਬ ਦੇ ਖਿਆਲ ਕਰਨਾ, ਹੈ ਨਾ। ਕਿਸੇ ਨੂੰ ਗਲਤ ਕਮੈਂਟ ਕਰਨ ਤੋਂ ਪਹਿਲਾਂ ਸੋਚਿਆ ਕਰੋ ਵੀ ਅਸੀਂ ਕਿੰਨੇ ਕੁ ਚੰਗੇ ਹਾਂ, ਇਹ ਚੀਜ਼ 'ਤੇ ਜ਼ਰੂਰ ਵਿਚਾਰ ਕਰਿਆ ਕਰੋ। ਮੇਰੇ ਪੰਜਾਬ ਦੇ ਨੌਜਵਾਨ ਭਰਾਵਾਂ ਨੂੰ ਹੱਥ ਬੰਨ੍ਹ ਕੇ ਮੇਰੀ ਬੇਨਤੀ ਇੱਕੋ ਹੀ ਆ ਵੀ ਤੁਸੀਂ ਸਾਰੇ ਜਣੇ ਜਿਹੜੇ ਹੱਲ ਤੱਕ ਨਹੀਂ ਪਹੁੰਚੇ, ਉਹ ਸਾਰੇ ਜਣੇ ਪਹੁੰਚੋ, ਆਪਣਾ ਯੋਗਦਾਨ ਪਾਓ। ਜਿੱਦਣ ਦਾ 26 ਤਰੀਕ ਤੋਂ ਇੱਥੋਂ ਕਾਲ ਆਈ ਆ, ਉੱਦਣ ਦਾ ਹੀ ਮੈਂ ਇੱਥੇ ਦਿੱਲੀ ਹਾਂ, ਮੈਂ ਕੋਈ ਆਪਦਾ ਕੰਮ ਨਹੀਂ ਕਰ ਰਿਹਾ। ਮੇਰਾ ਸਰੀਰ ਵੀ ਅੱਜ ਪੂਰਾ ਡਾਊਨ ਆ, ਮੈਨੂੰ ਲੱਗਦਾ ਮੈਨੂੰ ਸਰੀਰ ਨੂੰ ਮੇਰੇ ਆਹ ਚੜ੍ਹਨ ਵਾਲਾ ਵਾਂਗੂ ਹੋਇਆ ਪਿਆ, ਨਹਾਤੇ ਵੀ ਨਹੀਂ, ਕੁਛ ਵੀ ਨਹੀਂ ਕਰਿਆ। ਆਪਦਾ ਯੋਗਦਾਨ ਇੱਥੇ ਆਪਦੀ ਡਿਊਟੀ ਨਿਭਾ ਰਹੇ ਹਾਂ, ਡਿਊਟੀ ਸੋਸ਼ਲ ਨੈਟਵਰਕ 'ਤੇ ਨਹੀਂ ਨਿਭਾਈ ਜਾਣੀ। ਜਿਹੜੇ ਤੁਸੀਂ ਪੰਜਾਬ ਦੇ ਵਿੱਚੋਂ ਇੱਥੇ ਆ ਕੇ ਆਪਣੀ ਡਿਊਟੀ ਨਿਭਾਓ, ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਇਹੀ ਆ। ਦੂਜੀ ਬੇਨਤੀ ਇਹ ਆ, ਕੁੰਡਲੀ ਬਾਰਡਰ, ਬਹਾਦਰਗੜ੍ਹ, ਟਿੱਕਰੀ ਮੋਰਚਾ, ਜਿਹੜੇ ਵੀ ਤੁਸੀਂ ਮੋਰਚਿਆਂ 'ਤੇ ਆਪਣੀ ਡਿਊਟੀ ਨਿਭਾ ਰਹੇ ਹੋ, ਉੱਥੇ ਨਿਭਾਓ, ਕੋਈ ਚੱਕਰ ਨਹੀਂ। ਕੋਈ ਉੱਧਰ ਕਲਾਕਾਰ ਡਿਊਟੀ ਨਿਭਾ ਰਿਹਾ, ਕੋਈ ਇੱਧਰ ਨਿਭਾ ਰਿਹਾ, ਪਰ ਜਿਹੜੇ ਟਿੱਕਰੀ ਆ ਇੱਧਰ ਥੋੜ੍ਹੇ ਕਲਾਕਾਰ ਘੱਟ ਆ ਰਹੇ ਨੇ। ਮੈਂ ਕਲਾਕਾਰਾਂ ਨੂੰ ਬੇਨਤੀ ਕਰਦਾ ਵੀ ਟਿੱਕਰੀ ਪੈਰਾ ਜਿਹੜਾ ਇੱਧਰ